दिस मंथ ਆਪਾਂ ਨੈਕਸਟ ਹਾਊਸ ਦੀ ਮੀਟਿੰਗ ਰੱਖਦੇ ਹਾਂ ਤਾਂ ਕਿ ਆਪਣੇ ਹੋਰ ਕੰਮ ਆਪਾਂ ਲਗਾ ਸਕੀਏ ਤੇ ਅੱਜ ਆਪਣੀ ਇਸ ਹਾਊਸ ਦੀ ਮੀਟਿੰਗ ਤੋਂ ਬਾਅਦ ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਆਪਣੀ ਆਲਮੋਸਟ 100% ਕਾਉਂਸਲਰਸ ਦੀ ਵੀ ਟਰਨਆਊਟ ਹੈ ਤੇ ਅਸੀਂ ਇੱਕ ਯਾਦਗਾਰੀ ਵਾਸਤੇ ਇਸ ਹਾਊਸ ਦੀ ਸੈਸ਼ਨ ਦੀ ਫੋਟੋਗ੍ਰਾਫ ਰੱਖੀ ਹੈ ਤਾਂ ਮੇਰੀ ਬੇਨਤੀ ਹੈ ਕਿ ਸਾਰੇ ਆਪਣੇ ਕਾਉਂਸਲਰਸ थले अपनी एक हाउस की यादगारी की फोटो जरूर बनाओ सारे मिलके जो असं फिर तो 7 तरीक को देवांगे बड़ी प्रेम करा ताकि वधिया यादगारी रह कमेटी बठिंडा विखे अज जरनल हाउस की मीटिंग हुई जिस विच बठिंडा के सारे ही MC साहिबान पहुंचे ਅਤੇ ਆਪੋ ਆਪਣੇ ਵਾਰਡਾਂ ਦੀਆਂ ਸਮੱਸਿਆਵਾਂ दसियां। I welcome on behalf of the house कि हमें साड़ी टर्म खत्म होने जा रही है परंतु होप के शहर की बेहतरी लिए वधिया काम करोगे साढ़ा सहयोग जो पहला जिस तरह देंगे रहे हैं फिर भी देंगे रहेंगे। मेयर साहब के कमिश्नर साहब के ध्यान के मैं कुछ पहला भी उस दिन मैं लेट हो गया सो इतने प्रॉपर डिस्कस नहीं हो सकिया कि जेडे ये 3 एजेंडे है ये टोटल अमाउंट लगभग कितनी है जी एक्शन साहब 44 करोड़ 3 साल पहली गल तो यह भी उस दिन भी क्या है सिर्फ ग्रांट के पिछों करवाए जाएंगे ग्रांट कोई हले तक अवेलेबल हुई नहीं है तो म्यूनसिपल कारपोरेशन बठिंडा घट्टो घट जी हैगी है तो इन्होंने एस्टीमेटा का बोझ ਚੱਲਣ ਦੇ ਯੋਗ ਹੀ ਨਹੀਂ ਹੈ ਆਪਣੇ ਤੌਰ ਤੇ ਵੀ ਇਹ ਬੋਝ ਝੱਲੀ ਹੋਗੀ। ਦੂਸਰੀ ਇਹ ਹੈ ਵੀ ਇਹਦੀ ਕੋਈ ਕੰਪੈਰੀਟਿਵ ਸਟੇਟਮੈਂਟ ਬਣਨੀ ਚਾਹੀਦੀ ਸੀ ਵੀ ਅਸੀਂ 5 ਕਰੋੜ 62 ਲੱਖ ਦਾ ਬਣਾਇਆ ਜਿਹੜੀਆਂ ਪੁਰਾਣੀਆਂ ਸੜਕਾਂ ਦਾ perhaps ਜੇ ਮੈਨੂੰ ਜਿੰਨੀ ਕੁ ਜਾਣਕਾਰੀ ਜਿੰਨੇ ਕੁ ਤੁਰਦੇ ਫਿਰਦੇ ਆ ਕਿ ਬਠਿੰਡੇ ਦੀਆਂ ਸੜਕਾਂ ਜਿਹੜੀਆਂ ਉਹ ਸੜਕਾਂ ਸੀਗੀਆਂ ਉਹਨਾਂ ਦੀ ਸਫਾਈ ਬਹੁਤ ਵਧੀਆ ਢੰਗ ਨਾਲ ਹੋ ਰਹੀ ਹੈ ਉਹਨਾਂ ਦੇ ਤੋਂ ਪਹਿਲਾਂ ਕਿੰਨਾ ਖਰਚਾ ਹੋਇਆ ਸੀਗਾ ਜਿਹੜੀਆਂ ਸਾਡੀਆਂ 2 ਮਸ਼ੀਨਾਂ ਸੀਗੀਆਂ ਉਹਨਾਂ 'ਚ ਕੋਈ ਪ੍ਰੋਬਲਮ ਆਈ ਹੈ ਇਹ 6 ਕਰੋੜ ਰੁਪਇਆ ਗ੍ਰਾਂਟ ਤਾਂ ਪਤਾ ਨਹੀਂ ਆਉਣੀ ਹੈ ਕਿ ਨਹੀਂ ਆਉਣੀ ਹੈ ਉਸ ਤੋਂ ਬਾਅਦ ਇਹ ਗੱਲ ਅੱਗੇ ਆ ਜਾਂਦੀ ਹੈ ਵੀ ਜੀ ਮਿਊਨਿਸਪਲ ਫੰਡਾਂ 'ਚੋਂ ਕਰਾ ਲਓ ਮਿਊਨਿਸਪਲ ਫੰਡ कारपोरेशन पर कोई किन्ने म्यूनसिपल फंड है एक तो जानकारी दी जाए हाउस ताकि फिर ही एस्टीमेट पास किए जान। मैं किसी पार्टी वालों नहीं खड़ा आया मैं एक शहर का अपने वार्ड का चुना हुआ नुमाइंदा सेवादार मेरा फर्ज बनता है भी कुछ गल्लां आपां शहर के प्रति भी आपां नूं अफसर साहबानां नूं जाणू करवाउणियां चाहीदियां। ये जदों तो आपां 10-12 सालों तो पहला बने हैं ये बेंच रख के रोड जालियां सफाइयां ये चलदियां रहणियां ये रोज दे काम है ते हुंदे रहणे ते होणे भी चाहिए मैं भी इन्हां दे हक च परंतु कुछ गल्लां ऐसियां मैं आप जी दे सरमुख बेनती करना चाहना समुचे हाउस नूं समुचे ही ऑफिसर साहबानां मेयर साहबान सीनियर डिप्टी मेयर साहबान ने कि अज तक आपां हुण बड़े एस्टीमेट पास किए हैं अज भी किए हैं करोड़ों रुपए के एस्टीमेट पास किए हैं ते सारे हाउस का बहुत बहुत धन्यवाद ते मेयर साहब तुहानूं स्पैशल बधाई। पर मैं एक बेनती करना चाहना है मैं एक जानकारी लेना चाहना सारे हाउस के जिन्ने भी आपां मैंबर साहबान इन्हां वल्लों भी आपां हर मीटिंग दे विच
ਕਰੋੜਾਂ ਰੁਪਏ ਦੇ ਲੱਖਾਂ ਰੁਪਏ ਦੇ ਐਸਟੀਮੇਟ ਪਾਸ ਕਰਦੇ ਆ। ਇੰਨੀ ਕੁ ਜਾਣਕਾਰੀ ਸਾਰੇ ਹੀ ਮੈਂਬਰ ਸਭਾਵਾਂ ਨੂੰ ਲਿਖਤੀ ਰੂਪ 'ਚ ਦਿੱਤੀ ਜਾਵੇ। ਜਿੰਨੇ ਵੀ ਹੁਣ ਤੱਕ ਐਸਟੀਮੇਟ ਹਾਊਸ 'ਚੋਂ ਪਾਸ ਹੋਏ ਆ ਉਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਗਿਆ ਅਫਸਰ ਸਭਾਵਾਂ ਵੱਲੋਂ। ਉਹਨਾਂ ਦੇ ਕਿੰਨੇ ਕੁ ਕੰਮ ਚੱਲੇ ਆ। ਤੇ ਪੈਚ ਵਰਕ ਵੀ ਸਾਰਾ ਰਹਿੰਦਾ ਔਰ ਦੋ ਜਿਹੜੇ ਮੇਰੇ ਵਾਰਡ ਦੇ ਵਿੱਚ ਪਾਰਕ ਨੇ ਉਹਨਾਂ ਦੀਆਂ ਜਿਹੜੀਆਂ ਲਾਈਟਸ ਨੇ ਉਹ ਤਾਰ ਕੇ ਲੈ ਗਏ ਆ ਬਟ ਉਹ ਹਜੇ ਤੱਕ ਲਗਵਾਈਆਂ ਨਹੀਂ ਹੈ। ਤੇ ਸਰ ਜਿਹੜਾ ਸ਼ਹੀਦ ਜਰਨੈਲ ਸਿੰਘ ਸਾਡੇ ਸਟੈਚੂ ਸੀਗਾ ਉਹਦੀ ਰੈਨੋਵੇਟ ਦੇ ਲਈ ਮੈਂ ਹਾਊਸ ਦੇ ਵਿੱਚ ਬਹੁਤ ਟਾਈਮ ਦਾ ਜਿਹੜਾ ਉਹ ਪਾਸ ਕੀਤਾ ਗਿਆ ਤੇ ਤੁਸੀਂ ਉਦੋਂ ਆਪਣੇ ਕੋਲ ਆਏ ਵੀ ਸੀਗੇ ਆਪਣੇ ਵਾਰਡ ਦੇ ਵਿੱਚ। ਤੁਸੀਂ ਉਦੋਂ ਵੀ ਕਿਹਾ ਸੀ ਵੀ ਹੋ ਜਾਊਗਾ ਜਦੋਂ ਪੁਲ ਬਣ ਗਿਆ। ਹੁਣ ਤਾਂ ਪੁਲ ਕੰਪਲੀਟ ਹੋ ਚੁੱਕਿਆ ਤੇ ਉਹਦਾ ਵੀ ਕੰਮ ਰਹਿੰਦਾ। ਤੇ ਇੱਕ ਸਰ ਜਿਹੜਾ ਸਾਡੇ ਟੂਬਵੈਲ ਹੈ ਪਾਣੀ ਵਾਲਾ ਉਹ ਖਰਾਬ ਹੋ ਗਿਆ। ਹੁਣ ਉਹਦੀ ਮੋਟਰ ਲਗਵਾਤੀ ਸੀਗੀ ਲੇਕਿਨ ਉਹਦੀ ਜਿਹੜੀ ਪਾਈਪ ਹੈ ਉਹ ਫਟਣ ਕਰਕੇ ਜਿਹੜਾ ਬੋਰ ਹੈ ਉਹਨੇ ਦੁਬਾਰਾ ਕਰਨਾ ਪਊਗਾ। ਤੇ ਸਰ ਪਲੀਜ਼ ਪਾਣੀ ਦਾ ਬਹੁਤ ਬੁਰਾ ਹਾਲ, ਬੜੀ ਪ੍ਰੋਬਲਮ ਹੈ ਪਾਣੀ ਦੇ ਤੀਵਰ ਵਾਰਡ ਦੇ ਵਿੱਚ। ਪੰਜ ਸਾਲਾਂ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਜਿਹੜੇ ਹਾਊਸ ਦੇ ਵਿੱਚ ਮੈਂਬਰ ਸਾਹਿਬਾਨ ਆਏ ਸਾਰਿਆਂ ਨੇ ਪ੍ਰਤਿਭਾ ਦੇ ਨਾਲ 5 ਸਾਲ ਅਸੀਂ ਪੂਰੇ ਕੀਤੇ ਨੇ। ਬਹੁਤ ਖੁਸ਼ੀ ਹੋਈ ਜਦੋਂ ਸਾਡੇ ਵਿੱਚ ਨੌਜਵਾਨ ਮੇਅਰ ਆਏ। ਅਜਿਹੇ ਇੰਡੀਆ ਦੇ ਵਿੱਚ ਪਹਿਲੇ ਮੇਅਰ ਨੇ ਜਿਨ੍ਹਾਂ ਦੀ ਸਭ ਤੋਂ ਛੋਟੀ ਉਮਰ ਦੇ ਮੇਅਰ ਨੇ। ਜਿਸ ਦਿਨ ਪਹਿਲੇ ਦਿਨ ਮੇਅਰ ਸਾਹਿਬ ਮੈਨੂੰ ਮਿਲ ਰਹੇ ਤੇ ਡੱਬਾ ਵੀ ਦੇ ਰਹੇ। ਮੈਂ ਉਸੇ ਦਿਨ ਗਿਆ ਸੀ ਮੇਅਰ ਸਾਹਿਬ ਤੁਸੀਂ ਬਹੁਤ ਹੀ ਵਧੀਆ ਇਨਸਾਨ ਹੋ ਕਿਉਂਕਿ ਜਿੰਨੇ ਵਾਰ ਤੁਸੀਂ ਮਿਲੇ ਹੱਸਦੇ ਮਿਲੇ ਹੋ। ਰੱਬ ਹਮੇਸ਼ਾ ਤੁਹਾਨੂੰ ਇਸੇ ਤਰ੍ਹਾਂ ਹੱਸਦੇ ਰੱਖਣ। ਨਾਲ ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਆਏ ਨੇ ਅੱਜ ਵੀ ਕਮਿਸ਼ਨਰ ਸਾਹਿਬ ਜੁਆਇੰਟ ਕਮਿਸ਼ਨਰ ਸਾਹਿਬ ਐਕਸਲੈਂਸੀ ਸਾਹਿਬ ਜਿੰਨੇ ਪਹੁੰਚ ਅਫਸਰ ਸਾਹਿਬਾਨਾਂ ਨੇ ਸਾਨੂੰ ਬਹੁਤ ਇੱਜ਼ਤ ਦਿੱਤੀ। ਨੌਜਵਾਨ ਅੱਜ ਵੀ ਆਪਾਂ ਸਾਰੇ ਬੈਠੇ ਆ। ਮੈਂ ਆਸ ਕਰਦਾ ਅਗਲਾ ਵੀ ਹਾਊਸ ਇਸੇ ਤਰ੍ਹਾਂ ਆਵੇ ਬਠਿੰਡਾ ਔਰ ਬਲੰਦੀਆਂ ਦੇ ਉੱਤੇ ਜਾਵੇ। ਸਾਰੇ ਪ੍ਰਸ਼ਾਸਨ ਦਾ ਸਾਰੇ ਅਫਸਰ ਸਾਹਿਬਾਨਾਂ ਦਾ ਸਾਰੇ ਕੌਂਸਲਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ 5 ਸਾਲ ਸਾਨੂੰ ਬਹੁਤ ਇੱਜ਼ਤ ਮਾਣ ਮਿਲਿਆ। ਬਹੁਤ ਸਾਡੇ ਜਿਹੜੇ ਕੰਮ ਹੋਏ ਨੇ ਜਿਹੜੇ ਕੰਮ ਅਸੀਂ ਜੇ ਰਾਤ ਨੂੰ ਅਫਸਰ ਸਾਹਿਬਾਂ ਨੂੰ ਕਹਿੰਦੇ ਸੀ ਉਹ ਵੀ ਸਾਡੇ ਫੋਨ ਚੱਕਦੇ ਸੀ। ਮੇਅਰ ਸਾਹਿਬ ਦੇ ਨਾਲ ਕੋਈ ਧੰਨਵਾਦ ਕਰਨਾ ਬੰਦ ਨਹੀਂ ਆ। ਮੇਰੇ ਸਾਹ ਨਾਲ ਮੈਂ ਤੁਹਾਡੇ ਤੇ ਹੋਰ ਉਮੀਦ ਕਰਦਾ ਜਿਹੜਾ ਭਾਗੂ ਰੋਡ ਚੌੜਾ ਹੋਇਆ ਉਹ ਮੈਨੂੰ 20-30 ਸਾਲ ਤੇ ਮੈਨੂੰ ਹੋ ਗਏ ਦੇਖਦੇ ਮੈਨੂੰ ਲੱਗਦਾ ਨਹੀਂ ਸੀ ਕਿਤੇ ਚੌੜਾ ਹੋ। ਉਸੇ ਤਰ੍ਹਾਂ ਸਾਡੀ ਇੱਕ ਬੱਲਾ ਰਾਮ ਨਗਰ ਗੁਰੂ ਗੋਬਿੰਦ ਸਿੰਘ ਨਗਰ ਉੱਥੇ 20 ਫੁੱਟ ਸੜਕ ਸੀ ਪਹਿਲਾਂ ਪਿੱਛੇ 10 ਸਾਲ ਪਹਿਲਾਂ ਨਗਰ ਨਿਗਮ ਉਸ ਨੂੰ ਚੌੜੀ ਕਰ ਰਿਹਾ ਸੀ। 10 ਘਰ ਬਾਕੀ ਨੇ 200 ਘਰ ਨੇ ਜਗ੍ਹਾ ਛੱਡਤੀ 10-10 ਫੁੱਟ 10 ਘਰ ਬਾਕੀ ਨੇ। ਜੇ ਮੇਅਰ ਸਾਹਿਬ ਕਮਿਸ਼ਨਰ ਸਾਹਿਬ ਤੁਹਾਡੀ ਮਿਹਰਬਾਨੀ ਹੋਵੇ ਸਾਡੀ ਬੱਲਾ ਰਾਮ ਨਗਰ ਦਾ ਵੀ 40 ਫੁੱਟ ਦਾ ਜਿਹੜਾ ਮਾਤਾ ਪਾ ਕੇ ਉਸ ਨੂੰ 40 ਫੁੱਟ ਕੀਤੀ ਜਾਵੇ ਤਾਂ ਬਹੁਤ ਬਹੁਤ ਧੰਨਵਾਦ ਹੋਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਏਰੀਏ ਦੇ ਕਾਫੀ ਟੈਂਡਰ ਲੱਗੇ ਹੋਏ ਆ ਤੇ ਕੰਮ ਸ਼ੁਰੂ ਕਰਾਇਆ ਜਾਵੇ ਤੇ ਇੱਕ ਸਾਡੇ ਸ਼ਕਤੀ ਵਿਹਾਰ ਉੱਥੇ ਖੱਡੇ ਬੰਦ ਕਰਾਏ ਜਾਣਗੇ ਜਿਹਦੇ ਨਾਲ ਕੰਮ ਸ਼ੁਰੂ ਹੁੰਦਾ ਜੀ। ਇੱਕ ਸਾਡੇ 10 ਨੰਬਰ ਚੌਂਕ ਦਾ ਨਾਮ ਹੈਗਾ ਗੁਰੂ ਗੋਬਿੰਦ ਸਿੰਘ ਨਗਰ ਉੱਥੇ ਪਾਣੀ ਖੜਾ ਰਹਿੰਦਾ ਗੰਦਾ ਜੀ। ਉਹ ਪਹਿਲਾਂ ਮੈਂ ਮੀਡੀਆ ਵਿੱਚ ਬੇਨਤੀ ਕਰੀ ਸੀਗੀ ਜੀ ਉਹ ਪਾਣੀ ਦਾ ਕੋਈ ਕਿਵੇਂ ਹੱਲ ਕਰਾਇਆ ਜਾਵੇ ਜੀ। ਤੇ ਬਾਕੀ ਇੱਕ ਸਾਡੇ ਏਰੀਏ 'ਚ ਸਫਾਈ ਦੇ ਚਾਰ ਹੀ ਹੈ ਜੀ ਤੇ ਉਹ ਸਾਨੂੰ ਕੁਝ 8 ਸਫਾਈ ਦੇ ਦਿੱਤੇ ਜਾਣਗੇ। ਧੰਨਵਾਦ ਜੀ। ਤਾਂ ਦੋਨੇ ਪਾਸੇ ਤੇ ਉਹਦੇ ਤੇ ਅੱਗੇ ਦੇ ਬੱਦਰ ਚੜ ਕੇ ਸੀ ਲੜਕੇ ਲੋਕਾਂ ਨੇ ਬੈਨਰ ਲਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਉਸ ਤੋਂ ਬਾਅਦ ਅਸੀਂ ਉਹ ਕੂੜਾ ਚਕਵਾਇਆ ਤੇ ਅਸੀਂ ਉਹ ਪੁੱਛੋ ਸਤੀਸ਼ ਜੀ ਖੜੇ ਆ ਵੀ ਸਾਡੇ ਸਫਾਈ ਸੇਵਕ ਕਿੱਥੇ ਆ ਤੇ ਜਿਹੜੇ ਜਿੱਥੇ ਪਹਿਲਾਂ 22-23 ਬੰਦੇ ਕੰਮ ਕਰਦੇ ਸੀ ਉਹ 500 ਬੰਦਿਆਂ ਨਾਲ ਕਿਵੇਂ ਕੰਮ ਹੋਊਗਾ। ਮੇਰਾ ਘਰ ਆ ਭੈਣ ਜੀ ਬੈਠਾ ਸ਼ਹਿਰੀ ਬੋਲ ਇਹਨਾਂ ਨੂੰ ਪੁੱਛੋ ਇਹਨਾਂ ਦੇ ਵਾਰਡ ਦਾ 7 ਨੰਬਰ 'ਚ ਮੈਂ ਦੀਵਾਲੀ ਤੋਂ ਬਾਅਦ ਇੱਕ ਵਾਰ ਮੇਰੇ ਆਪ ਦੀ ਗਲੀ ਕੂੜਾ ਕਿਉਂਕਿ ਮੈਂ ਸ਼ਿਕਵਾ ਨਹੀਂ ਕਰ ਸਕਦਾ
ਕਿਉਂਕਿ ਮੋੜ ਇੰਨਾ ਕੁ ਹੈਗਾ ਤੇ ਪਰ ਸਾਰੇ ਹਜ਼ਾਰ ਮਤਲਬ ਇੱਕ ਵੀ ਬੰਦਾ ਉੱਥੇ ਜਾ ਕੇ ਦੀਵਾਲੀ ਤੋਂ ਬਾਅਦ ਜੇ ਪਹਿਲਾਂ ਜਾ ਕੇ ਮੈਂ ਕਹਿ ਨਹੀਂ ਸਕਦਾ ਅੱਜ ਦੇ ਇੱਕ ਬੰਦੇ ਨੇ ਬੱਕਰ ਮਾਰੀ ਹੈ ਜਾਂ ਉੱਥੇ ਜਾ ਕੇ ਖੜਿਆ ਤਾਂ ਪੁੱਛ ਲਓ ਜੀ ਸਤਿੰਦਰ ਜੀ ਤੁਸੀਂ ਪੁੱਛ ਲਓ ਜੀ ਨਾਲ ਦੀ ਨਾਲ ਪਹਿਲੀ ਗੱਲ ਤਾਂ ਇਹਨਾਂ ਨੂੰ ਦੋ ਰਿਕਾਰਡ ਵੀ ਕਿੰਨੇ ਤੁਸੀਂ ਪਸ਼ੂ ਚੁਕਾਏ ਹੈਗੇ ਨਾ ਪਿਛਲੇ ਇੱਕ ਹਫ਼ਤੇ 'ਚ ਹੀ ਦੱਸੋ, ਠੀਕ ਹੈ। ਤੇ ਸਮਾਜ ਦੇ ਪੁੱਛ ਲਈ ਜਿਹੜੀ ਤੁਹਾਡੀ ਹੈ, ਇਹਨਾਂ ਨੇ ਤੁਹਾਨੂੰ ਕੁਝ ਦੇਣਾ ਨੌਰ ਇਹਨਾਂ ਨੇ ਕਹਾ ਨੌਰਾ ਦੇਣਾ, ਤੁਸੀਂ ਆਪਦੇ ਲੈਵਲ ਤੇ ਚੁਕਾਉਣਾ, ਕਿਵੇਂ ਮਰਜ਼ੀ ਚੁਕਾਓ। ਦੇਖੋ ਦੂਜੀ ਗੱਲ ਇਹ ਹੈ ਵੀ ਜਿਹੜੀ ਡੀਸੈਲਟਿੰਗ ਕੀਤੀ ਆ ਆਪਾਂ ਬੜੇ ਸਪੋਰਟ ਕਰਦੇ ਹਾਂ ਡੀਸੈਲਟਿੰਗ ਦੇ। ਮੇਰੇ ਝਾਰ ਨਗਰ ਦਾ ਜੇ ਕਹਿੰਦਾ ਜਿੱਥੇ ਮੈਂ ਉਹ ਛੱਡ ਦੋ ਹਨਾ ਮੇਰਾ ਵਾਰਡ ਦਾ 8 ਨੰਬਰ ਤੋਂ ਇੱਕ ਵੀ ਗਲੀ ਕਿਸੇ ਕੀਤੀ ਆ ਤਾਂ ਮੈਂ ਉਹਦੇ ਉੱਤੇ ਰਿਕਾਰਡ ਕੱਢ ਕੇ ਰੱਖ ਲਵਾਂ ਸੀ ਗਲੀ 8 ਨੰਬਰ ਦੀ ਇੱਕ ਵੀ ਗਲੀ ਤੋਂ ਡੀਸੈਲਟਿੰਗ ਕੀਤੀ ਆ, ਇੱਕ ਵੀ ਗਲੀ ਤੋਂ ਰੋਡ ਦੇ ਸਫਾਈ ਕੀਤੀ ਆ। 3-4 ਨੰਬਰ ਗਲੀ ਚ ਝਾਰ ਨਗਰ ਨੂੰ ਤਿੰਨ ਬੜੇ ਵਧੀਆ ਜਿਹਦੇ ਪੰਜਾਬ ਚ ਨਾ ਚੱਲਦਾ ਹੁੰਦਾ ਵੀ ਉੱਥੇ ਤਿੰਨਾਂ ਜਿਹੜੀਆਂ ਸਟੇਟਾਂ ਜਾ ਕੇ ਜਾਂਦੀਆਂ, ਤਿੰਨਾਂ ਅਸੀਂ ਬੈਠੇ, ਮੈਂ ਬੈਠਾ, ਸ਼ਾਹੀਵਾਲ ਬੈਠਾ, ਸਾਡੇ ਧਨਵੀਰ ਪਾਲ ਜੀ ਬੈਠੇ ਨੇ। 4 ਨੰਬਰ ਗਲੀ ਸਭ ਤੋਂ ਮੇਨ ਵਾਲੀ ਉਹ ਵੀ ਡੀਸੈਲਟਿੰਗ ਹੋ ਜੇ ਅਸੀਂ ਪਿੱਟ ਕੇ ਮਰ ਗਏ ਇੱਥੇ ਮਾਰੇ ਹਾਲਾਤ ਜੀ ਸਾਡੇ। ਸਮਾਂ ਬਹੁਤ ਹੋ ਗਿਆ, ਮੈਂ ਬਾਹਲਾ ਜ਼ਿਆਦਾ ਲੰਮਾ ਨਹੀਂ ਬੋਲੂਗਾ, ਕੋਈ ਦੂਜੀ ਪੋਲੀਟੀਕਲ ਗੱਲ ਕਰਦਾ। ਇੱਕ ਮੇਰੇ ਸਾਹਿਬ ਮੈਂ ਘੱਟੋ ਘੱਟ ਤੁਸੀਂ ਵਾਰਡ 'ਚ ਆਏ ਸੀ ਸਾਡੇ ਸਰਵ ਸਿਟੀ 'ਚ, ਤੁਹਾਨੂੰ ਇੱਕ ਮੰਗ ਪੱਤਰ ਦਿੱਤਾ ਸੀ ਮਹੱਲੇ ਵੱਲੋਂ। ਮੈਂ ਬੇਨਤੀ ਕਰਦਾ ਕਿ ਜਿਹੜੀ 7 ਤਰੀਕ ਨੂੰ ਮੀਟਿੰਗ ਆਉਣੀ ਹੈ ਉਹਦੇ ਵਿੱਚ ਕਚਰਾ ਪਲਾਂਟ ਸੰਬੰਧੀ ਆਪਾਂ ਮਤਾ ਲਿਆ ਕੇ ਉਹਨੂੰ ਸਰਕਾਰ ਨੂੰ ਭੇਜਿਆ ਜਾਵੇ ਤਾਂ ਕਿ ਤੋਂ ਸ਼ਿਫਟ ਕੀਤਾ ਜਾਵੇ। ਸੋ ਬਹੁਤ ਸਤਿਕਾਰਯੋਗ ਤੁਸੀਂ ਸਾਡੇ ਮੇਅਰ ਸਾਹਿਬ, ਵੈਸੇ ਕੰਮਾਂ ਦੀ ਕੋਈ ਕਸਰ ਨਹੀਂ ਛੱਡੀ, ਤੁਸੀਂ ਸਾਡੇ ਨਾਲ ਜਾ ਕੇ ਤੁਸੀਂ ਮੌਕਾ ਵੀ ਵੇਖਦੇ ਰਹੇ ਹੋ। ਪਾਰਟੀ ਬਾਕੀ ਅਲੱਗ ਚੀਜ਼ ਹੁੰਦੀ ਹੈ ਪਰ ਜਿਹੜਾ ਮੇਅਰ ਹੁੰਦਾ ਸਤਿਕਾਰਯੋਗ ਹੁੰਦਾ ਹੈ, ਉਹ ਸਾਰੇ ਸਾਂਝਾ ਹੁੰਦਾ, ਤੁਸੀਂ ਸਾਂਝੀ ਨਿਭਾਈ ਵੀ ਹੈ ਸਾਡੇ ਨਾਲ। ਸੋ ਛੋਟੇ ਛੋਟੇ ਕੰਮ ਇਹ ਰਹਿ ਗਏ ਸੀ ਪਰ ਵੇਖ ਕੇ ਵੀ ਐਸੀ ਕਰਤਨ ਨਿਭਾਈਆਂ ਸੀ ਮੇਅਰ ਸਾਹਿਬ, ਉਹ ਪੱਕੀਆਂ ਕਰਨੀਆਂ ਸੀਵਰ ਤੁਹਾਡੀ ਕਿਰਪਾ ਨਾਲ ਪੈ ਗਿਆ ਜੀ। ਉਹਦੇ ਵਿੱਚ ਬਹੁਤ ਸਾਲਾਂ ਬਾਅਦ ਪਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਕ ਪਾਰਕ ਦਾ ਕੰਮ ਹੈ ਜੀ, ਉਹਦੇ ਚ ਲਾਈਟਾਂ, ਸਟਰੀਟ ਲਾਈਟ, ਸਾਰੇ ਖੰਭੇ ਵਗੈਰਾ, ਉੱਪਰ ਜਿਮ, ਇਹ ਪ੍ਰੋਪਰ ਸਾਰਾ ਕੁਝ ਚਾਹੀਦਾ ਜੀ ਮੈਨੂੰ। चाहे वो एडमिनिस्ट्रेशन हो, चाहे वो चुने हुए नुमाइंदे हों और चाहे वो आम लोग हों, ਅਸੀਂ ਰਲ ਮਿਲ ਕੇ ਬਠਿੰਡੇ ਨੂੰ ਬਹੁਤ ਤਰੱਕੀਆਂ ਤੇ ਲੈ ਕੇ ਜਾਵਾਂਗੇ। ਔਰ ਮੇਰੇ ਵੱਲੋਂ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਜਾਓ। ਮੇਰੇ ਦਫ਼ਤਰ ਦੇ ਦਰਵਾਜ਼ੇ ਤੁਹਾਡੇ ਸਭ ਲਈ ਹਮੇਸ਼ਾ ਖੁੱਲੇ ਆ, ਜਦੋਂ ਮਰਜ਼ੀ। और शायद मैंने बहुत सारे लोगों के मैसेजेस भी आ रहे हैं और मैं ट्राई कर रही हूँ कि सब का काम पहल के आधार पर किया जाए। बठिंडा शहर ऑलरेडी बहुत जिन्हें सफाई सैनिटेशन नंबर 1 मिले और असी रल मिल के अगे भी नंबर 1 ही रखना है। ਤੁਹਾਡੇ ਸਾਰਿਆਂ ਦਾ ਸਹਿਯੋਗ ਦੀ ਲੋੜ ਹੈ ਔਰ ਤੁਸੀਂ ਇਹ ਨਹੀਂ ਸੋਚਣਾ ਕਿ ਹਾਊਸ 11 ਨੂੰ ਖਤਮ ਹੋ ਰਿਹਾ ਹੈ। ਅਸੀਂ ਰਲ ਮਿਲ ਕੇ ਇਸ ਤਰ੍ਹਾਂ ਹੀ ਕੰਮ ਕਰਨਾ ਔਰ ਸ਼ਹਿਰ ਨੂੰ ਸਾਫ਼ ਸੁਥਰਾ ਔਰ ਅੱਗੇ ਵਧਾਉਣਾ ਹੈਗਾ और ਤੁਹਾਡਾ सहयोग हमेशा ही लोड़ींदा रहेगा। थैंक यू सो मच। और लोग जो ज़्यादा नहीं हुई इन्नी तो बनती है जी। ਸਰਦਾਰ ਪਦਮਜੀਤ ਮਹਿਤਾ ਜੀ ਨੇ ਵਿਸ਼ਵਾਸ ਦਿਵਾਇਆ ਕਿ ਜੋ ਰਹਿੰਦੇ ਕੰਮ ਉਹਨਾਂ ਨੂੰ ਜਲਦੀ ਪੂਰੇ ਕੀਤੇ ਜਾਣਗੇ ਅਤੇ ਜੋ ਕੰਮ ਚੱਲ ਰਹੇ ਨੇ ਉਹਨਾਂ ਨੂੰ ਵੀ ਬਹੁਤ ਜਲਦੀ ਪੂਰਾ ਕੀਤਾ ਜਾਵੇਗਾ। ਤੇ ਤੁਹਾਡੇ ਸਾਰਿਆਂ ਦਾ ਸਾਥ ਸਹਿਯੋਗ ਬਣਿਆ ਰਹੇ ਅਸੀਂ ਕਾਮਨਾ ਕਰਦੇ ਹਾਂ। ਤੇ ਇੱਕ ਬੇਨਤੀ ਹੋਰ ਕਰਦਾ ਕਿ ਇੱਕ ਯਾਦਗਾਰੀ ਫੋਟੋ ਆਪਾਂ ਸਾਰੇ ਨੀਚੇ ਕਰਵਾ ਰਹੇ ਹਾਂ ਤੇ ਉਹਦੇ ਲਈ ਪਲੀਜ਼ ਨੀਚੇ ਆਪਾਂ ਪਹੁੰਚੀਏ। ਮਗਰ ਇੱਕ ਸਾਲ ਦੇ ਵਿੱਚ ਤੁਸੀਂ ਸਾਰੇ ਨੇ ਜਿੰਨਾ ਸਾਥ ਸਹਿਯੋਗ ਦਿੱਤਾ ਤੇ ਆਪਾਂ ਰਿਕਾਰਡ ਬ੍ਰੇਕਿੰਗ ਕੰਮ ਜੋ ਹੈ ਸ਼ਹਿਰ ਦੇ ਵਿੱਚ ਕਰਕੇ ਦਿਖਾਏ। ਸਾਰੇ ਅਫਸਰ ਸਾਹਿਬਾਨਾਂ ਦਾ ਧੰਨਵਾਦ, ਤੁਹਾਡੇ ਸਾਰੇ ਕਾਉਂਸਲਰਾਂ ਦਾ ਧੰਨਵਾਦ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਧੰਨਵਾਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਹਰ ਪੱਧਰ ਤੇ ਹੈਲਪ ਕੀਤੀ, ਸਪੋਰਟ ਕੀਤੀ ਤੇ ਬਠਿੰਡੇ ਸ਼ਹਿਰ ਨੂੰ ਅੱਗੇ ਲਿਜਾਣ ਦੇ ਲਈ ਜੋ ਅਸੀਂ ਵੱਧ ਤੋਂ ਵੱਧ ਕੰਮ ਕਰ ਸਕਦੇ ਸੀ ਆਪਣੀ ਟੀਮ ਦੇ ਨਾਲ ਉਹ ਅਸੀਂ ਕੀਤੇ ਅਤੇ ਅੱਗੇ ਵੀ ਅਸੀਂ ਕਰਦੇ ਰਹਾਂਗੇ। ਥੈਂਕ ਯੂ ਵੈਰੀ ਮਚ। चलो लास्ट लाइन थी, सेकंड लास्ट होगी।
ਤੁਹਾਡਾ ਕੀ ਅੱਜ ਦੇ ਮੁੱਦੇ ਜਿਹੜੇ ਖਾਸ ਵਿਚਾਰੇ ਸਰ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਮੈਂ ਆਮ ਆਦਮੀ ਪਾਰਟੀ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਹਰ ਪੱਧਰ ਤੇ ਇਸ ਹਾਊਸ ਦੀ, ਬਠਿੰਡਾ ਸ਼ਹਿਰ ਦੀ, ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਦੀ ਸਪੋਰਟ ਕੀਤੀ। ਤੇ ਨਾਲ ਹੀ ਧੰਨਵਾਦ ਕਰਨਾ ਚਾਹੁੰਦਾ ਹਰ ਇੱਕ ਕਾਉਂਸਲਰ ਸਾਹਿਬਾਨ ਦਾ, ਅਫਸਰ ਸਾਹਿਬਾਨ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਸ ਸ਼ਹਿਰ ਨੂੰ ਅੱਗੇ ਲਿਜਾਣ ਦੇ ਲਈ ਆਪਣੇ ਆਈਡੀਆਜ਼ ਦਿੱਤੇ ਤੇ ਮਿਹਨਤ ਕਰਦੇ ਹੋਏ ਡਿਵੈਲਪਮੈਂਟ ਦੇ ਕੰਮ ਵੀ ਕਰਾਏ ਗਏ। ਪਿਛਲੇ 1 ਸਾਲ ਦੇ ਵਿੱਚ ਰਿਕਾਰਡ ਬ੍ਰੇਕਿੰਗ ਕੰਮ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਮਿਹਨਤ ਦੇ ਨਾਲ ਆਪਣੇ ਸ਼ਹਿਰ ਨੂੰ ਵਿਕਾਸ ਦੀ ਪੌੜੀਆਂ ਚੜ੍ਹਾਉਂਦੇ ਰਵਾਂਗੇ। ਤੇ ਅੱਜ ਦੀ ਮੀਟਿੰਗ ਲਾਸਟ ਨਹੀਂ ਸੀਗੀ। ਅਸੀਂ ਜੋ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਦੀ ਜੋ ਟਰਮ ਹੈ ਉਹ 11 ਅਪ੍ਰੈਲ ਤੱਕ ਹੈਗੀ ਹੈ ਤੇ ਅਸੀਂ ਇਸ ਟਾਈਮ ਨੂੰ ਬਹੁਤ ਐਫੀਸ਼ੀਐਂਟਲੀ ਯੂਜ਼ ਕਰਨਾ ਚਾਹੁੰਦੇ ਤੇ ਇੱਕ ਹੋਰ ਅਸੀਂ ਮੀਟਿੰਗ 7 ਅਪ੍ਰੈਲ ਨੂੰ ਰੱਖਾਂਗੇ, ਜਿਹਦੇ ਵਿੱਚ ਹੋਰ ਅਸੀਂ ਮੁੱਦੇ ਹਾਊਸ ਦੇ ਵਿੱਚ ਲੈ ਕੇ ਆਵਾਂਗੇ ਤੇ ਕਾਉਂਸਲਰ ਸਾਹਿਬਾਨਾਂ ਨੂੰ ਇੱਕ ਹੋਰ ਮੌਕਾ ਦੇਵਾਂਗੇ ਆਪਣੇ ਇਲਾਕਿਆਂ ਦੇ ਬਾਰੇ ਵੱਧ ਤੋਂ ਵੱਧ ਗੱਲ ਕਰਨ ਦਾ ਤੇ ਡਿਵੈਲਪਮੈਂਟ ਦੇ ਮੁੱਦੇ ਚੱਕਣ ਦਾ, ਕਿਉਂਕਿ ਇਵੈਂਚੁਅਲੀ ਹਰ ਇੱਕ ਕਾਉਂਸਲਰ ਦਾ, ਹਰ ਇੱਕ ਚੁਣੇ ਹੋਏ ਨੁਮਾਇੰਦੇ ਦਾ ਇਹੀ ਮੋਟਿਵ ਹੈਗਾ, ਇਹੀ ਮਕਸਦ ਹੈਗਾ ਹਾਊਸ ਦੇ ਵਿੱਚ ਆਉਣ ਦਾ ਕਿ ਅਸੀਂ ਵੱਧ ਤੋਂ ਵੱਧ ਆਪਣੇ ਇਲਾਕਿਆਂ ਨੂੰ ਅੱਗੇ ਲਿਜਾ ਸਕੀਏ, ਬਠਿੰਡੇ ਸ਼ਹਿਰ ਨੂੰ ਵਿਕਾਸ ਵੱਲ ਲੈ ਕੇ ਜਾ ਸਕੀਏ। ਤੇ ਅੱਜ ਦੀ ਹਾਊਸ ਦੀ ਮੀਟਿੰਗ ਵੀ ਉਸੇ ਚੀਜ਼ ਦੀ ਗਵਾਹ ਸੀਗੀ ਕਿ ਅਸੀਂ 93 ਕਰੋੜ ਰੁਪਏ ਦੇ ਕੰਮ ਅੱਜ ਪਾਸ ਕੀਤੇ ਆ ਤੇ ਆਉਣ ਵਾਲੇ ਹਾਊਸ ਦੀ ਮੀਟਿੰਗ ਦੇ ਵਿੱਚ ਵੀ ਅਸੀਂ ਐਸੇ ਡਿਵੈਲਪਮੈਂਟ ਦੇ ਕੰਮ ਲਗਾਉਂਦੇ ਰਵਾਂਗੇ ਤੇ ਸ਼ਹਿਰ ਨੂੰ ਅੱਗੇ ਲਿਜਾਂਦੇ ਰਵਾਂਗੇ। ਸਰ ਵਾਰਡ ਨੰਬਰ 21 ਦੇ ਜਿਹੜੇ ਸੰਤੋਸ਼ਮਾਨ ਉਹਨਾਂ ਦੇ ਹਾਜ਼ਰ ਤਾਂ ਹੁੰਦੇ ਹੀ ਨਹੀਂ, ਉਹ ਨਾਮਾਤਰ ਨਹੀਂ ਸਰ, ਉਹਨਾਂ ਦੀ ਅਟੈਂਡੈਂਸ ਕਾਫੀ ਰਹੀ ਹੈਗੀ ਹੈ ਪਿਛਲੇ 1 ਸਾਲ ਦੇ ਵਿੱਚ। ਜਦੋਂ ਤੋਂ ਸਾਡਾ ਟਰਮ ਸਟਾਰਟ ਹੋਇਆ ਮੈਂ ਤਾਂ ਉਦੋਂ ਦੀ ਗੱਲ ਕਰ ਸਕਦਾ। ਅੱਜ ਉਹ ਅਵੇਲੇਬਲ ਨਹੀਂ ਹੈਗੇ, ਉਹਨਾਂ ਦੀ ਕੋਈ ਹੈਲਥ ਇਸ਼ੂ ਹੈ। ਮੇਰੀ ਉਹਨਾਂ ਨਾਲ ਗੱਲ ਹੋਈ ਹੈ। ਬੀਕਾਨੇਰ ਫਾਟਕ ਦੇ ਆਸੇ-ਪਾਸੇ ਦੋਨੋਂ ਤਰਫ ਪਹਿਲਾਂ ਪਾਣੀ ਦੀ ਸਮੱਸਿਆ ਸੀ, ਉਹ ਹੱਲ ਹੋ ਗਈ, ਲੇਕਿਨ ਸੜਕ ਹੋਵੇ ਦੀ ਹੋਈ ਹੈ, ਐਕਸੀਡੈਂਟ ਹੋਣ ਦੇ ਪੂਰੇ ਚਾਂਸ ਹੈ। ਇਹ ਬਿਲਕੁਲ ਤੁਹਾਡੀ ਗੱਲ ਮੇਰੇ ਨਿਗਾਹ ਦੇ ਵਿੱਚ ਹੈਗੀ ਹੈ। ਪਿਛਲੇ 3-4 ਦਿਨਾਂ ਤੋਂ ਇਹ ਪ੍ਰੋਬਲਮ ਚੱਲ ਰਹੀ ਹੈ ਤੇ ਮੈਂ ਕਨਸਟੈਂਟਲੀ ਆਪਣੀ ਟੀਮ ਦੇ ਨਾਲ ਕਨੈਕਟ ਦੇ ਵਿੱਚ ਵੀ ਹੈਗਾ ਇਸ ਮੁੱਦੇ ਨੂੰ ਲੈ ਕੇ ਤੇ ਅਸੀਂ ਪਹਿਲ ਦੇ ਆਧਾਰ ਤੇ ਇਸ ਕੰਮ ਨੂੰ ਕਰਵਾਇਆ ਤੇ ਉੱਥੇ ਪਾਣੀ ਦਾ ਓਵਰਫਲੋ ਦਾ ਇਸ਼ੂ ਸੀਗਾ, ਕੁਝ ਪਿੱਛੋਂ ਦਿੱਕਤ ਆ ਗਈ ਸੀਗੀ ਜੋ ਹੁਣ ਰਿਜ਼ੋਲਵ ਹੋ ਚੁੱਕੀ ਹੈ ਤੇ ਹੁਣ ਅੱਗੇ ਉਹ ਸੜਕ ਦਾ ਕੰਮ ਵੀ ਹੋ ਜਾਊਗਾ। ਮੇਰੇ ਸਾਹਿਬ ਜਿਹੜਾ ਤੁਸੀਂ ਇੱਥੇ ਹਾਊਸ ਦੇ ਵਿੱਚ ਇੱਕ ਮੇਨ ਮੁੱਦਾ ਰੱਖਿਆ ਗਿਆ ਕਿ ਜਿਹੜਾ ਨਹਿਰੀ ਪਾਣੀ ਆ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਗੰਦਾ ਪਾਣੀ ਆ ਜਾਂ ਬੇਇੱਜ਼ਤੀ ਜਿਹੜੀ ਆ ਉਸ ਦੇ ਵਿੱਚ ਪਾਣੀ ਜਿਹੜਾ ਆ ਰਿਹਾ, ਜਿਸ ਕਾਰਨ ਕਰਕੇ ਅੱਗੇ ਕਿਉਂਕਿ ਅਸੀਂ ਲਾਸਟ ਟਾਈਮ ਬਠਿੰਡਾ ਦੇ ਵਿੱਚ ਇਹ ਨਹਿਰ ਖਤਮ ਹੋ ਜਾਂਦੀ ਹੈ ਤਾਂ ਲੇਕਿਨ ਕਿਉਂ ਇਹਦੇ ਬਾਰੇ ਜਿਹੜਾ ਮੁੱਦਾ ਚੱਕਿਆ ਗਿਆ ਸੀਗਾ ਵੀ ਇਹਨਾਂ ਦੇ ਖਿਲਾਫ ਹੈ ਜਿਹੜਾ ਇੱਕ ਮਤਾ ਲਿਆਂਦਾ ਜਾਵੇ ਤਾਂ ਕੀ ਇਸ ਦੇ ਉੱਤੇ ਮਤਾ ਲਿਆਂਦਾ ਜਾਊਗਾ? ਜੀ ਬਿਲਕੁਲ, ਹਰ ਇੱਕ ਨਾਗਰਿਕ ਦਾ, ਚਾਹੇ ਉਹ ਬਠਿੰਡੇ ਦਾ ਹੈ, ਚਾਹੇ ਉਹ ਪੰਜਾਬ ਦਾ ਹੈ, ਚਾਹੇ ਉਹ ਭਾਰਤ ਦਾ, ਮੈਂ ਇਹ ਕਹਿਣਾ ਕਿ ਹਰ ਇੱਕ ਨਾਗਰਿਕ ਦਾ ਇਹ ਰਾਈਟ ਹੈ ਕਿ ਉਹਨੂੰ ਪਿਓਰ ਸ਼ੁੱਧ ਪਾਣੀ ਮਿਲੇ। ਕੰਟੈਮੀਨੇਟਡ ਵਾਟਰ ਮਿਲਣਾ ਆਪਣੀ ਸਿਹਤ ਦੇ ਲਈ ਬਿਲਕੁਲ ਅੱਛਾ ਨਹੀਂ ਹੈਗਾ। ਚਾਹੇ ਇਹ ਨਹਿਰੀ ਵਿਭਾਗ ਦਾ ਕੰਮ ਹੈਗਾ, ਮਗਰ ਅਸੀਂ ਆਪਣੀ ਟੀਮ ਵੱਲੋਂ, ਨਗਰ ਨਿਗਮ ਬਠਿੰਡਾ ਵੱਲੋਂ ਇੱਕ ਲੈਟਰ ਜ਼ਰੂਰ ਜਾਰੀ ਕਰਾਂਗੇ, ਰਿਕੁਐਸਟ ਲੈਟਰ ਭੇਜਾਂਗੇ ਨਹਿਰੀ ਵਿਭਾਗ ਨੂੰ ਕਿ ਲੋਕਾਂ ਨੂੰ ਇੱਥੇ ਇਹ ਸਮੱਸਿਆ ਆ ਰਹੀ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਬਠਿੰਡਾ ਸ਼ਹਿਰ ਦਾ ਕੋਈ ਵੀ ਨਾਗਰਿਕ ਕੰਟੈਮੀਨੇਟਡ ਜਾਂ ਗੰਦਾ ਪਾਣੀ ਪੀਵੇ। ਇਹ ਸਭ ਬੜਾ ਸਾਲ ਦਾ ਟਰਮ ਸੀ। ਇਹ ਸਾਲ 'ਚ ਇਹ ਜੀ ਕਿਹੜੇ ਕੰਮ ਸੀ ਜਿਹੜੀਆਂ ਸਰਕਾਰਾਂ ਪਿੱਛੇ ਨਹੀਂ ਕਰਵਾ ਸਕਦੀਆਂ ਸੀ? ਇਹ ਕਿਹੜਾ ਤੁਹਾਨੂੰ ਇਹ ਵੱਡਾ ਮਿਲਿਆ? ਸਰ ਐਸੇ ਮੇਰੀ ਤੇ ਮੇਰੀ ਟੀਮ ਦੀ ਇੱਕ ਸੋਚ ਹੈਗੀ ਹੈ ਕਿ ਅਸੀਂ ਆਪਣੇ ਆਪ ਨੂੰ ਆਪਣੇ ਕੰਮਾਂ ਦੇ ਨਾਲ ਡਿਸਕ੍ਰਾਈਬ ਕਰਦੇ ਹਾਂ, ਨਾ ਕਿ ਪਿਛਲੇ ਲੋਕਾਂ ਨੇ ਜੋ ਕੀਤਾ ਜਾਂ ਨਹੀਂ ਕੀਤਾ ਅਸੀਂ ਉਹਨਾਂ ਵੱਲ ਨਾ ਕਦੇ ਦੇਖਿਆ ਨਾ ਕਦੇ ਅਸੀਂ ਦੇਖਣਾ। ਉਹ ਉਹਨਾਂ ਦੀ ਟਰਮ ਸੀਗੀ, ਉਹਨਾਂ ਨੂੰ ਮੁਬਾਰਕ, ਮਗਰ ਅਸੀਂ ਆਪਣੀ ਟਰਮ ਦੀ ਸਿਰਫ ਗੱਲ ਕਰਾਂਗੇ। ਜੋ ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ ਪਿਛਲੇ 1 ਸਾਲ ਦੇ ਵਿੱਚ 125 ਕਰੋੜ ਤੋਂ ਵੱਧ ਫੰਡਸ ਬਠਿੰਡਾ ਕਾਰਪੋਰੇਸ਼ਨ ਲਗਾ ਚੁੱਕੀ ਹੈ। ਸਾਡੇ ਹਾਊਸ ਦੇ ਵਿੱਚ ਅੱਜ ਇਹ ਵੀ ਮੁੱਦਾ ਚੱਕਿਆ ਗਿਆ ਕਿ ਕੀ ਆਪਣੇ ਕੋਲੇ ਸਫੀਸ਼ੀਐਂਟ ਫੰਡਸ ਹੈਗੇ ਆ ਤੇ ਮੈਂ ਤੁਹਾਡੇ ਸਾਰਿਆਂ ਦੇ ਚੈਨਲਾਂ ਰਾਹੀਂ, ਤੁਹਾਡੇ ਸਾਰਿਆਂ ਦੇ ਕੈਮਰਿਆਂ ਰਾਹੀਂ ਇਹ ਗੱਲ ਹਰ ਇੱਕ ਬਠਿੰਡੇ ਸ਼ਹਿਰ ਦੇ ਨਾਗਰਿਕ ਨੂੰ ਪਹੁੰਚਾਉਣਾ ਚਾਹੁੰਦਾ ਕਿ ਆਪਣੀ ਆਮਦਨ, ਨਗਰ ਨਿਗਮ ਬਠਿੰਡਾ ਦੀ ਜੋ ਆਮਦਨ ਹੈ ਉਹ ਰਿਕਾਰਡ ਬ੍ਰੇਕਿੰਗ ਆਮਦਨ ਹੋਈ ਹੈ 1 ਸਾਲ ਦੇ ਵਿੱਚ। ਅਸੀਂ ਐਤਕੀ ਜੋ ਬਜਟ ਪੇਸ਼ ਕੀਤਾ ਉਹ ਹਾਈਐਸਟ ਆਮਦਨ ਵਾਲਾ ਬਜਟ ਸੀਗਾ। ਜੇ ਮੈਂ ਕੰਪੈਰੀਜ਼ਨ ਦੀ ਹੀ ਗੱਲ ਕਰਾਂ ਤਾਂ ਸਿਰਫ ਇੱਕ ਪ੍ਰੋਪਰਟੀ ਟੈਕਸ 'ਚ ਜਿੱਥੇ 1 ਸਾਲ ਤੋਂ ਪਹਿਲਾਂ ਆਮਦਨ 14 ਕਰੋੜ ਦੇ ਕਰੀਬ ਸੀਗੀ,
ਅੱਜ ਆਪਣੀ ਟਰਮ ਦੇ ਵਿੱਚ ਆਪਾਂ ਉਹਨੂੰ ਵਧਾ ਕੇ ਤਕਰੀਬਨ 24 ਕਰੋੜ ਰੁਪਏ ਕਰ ਚੁੱਕੇ ਹਾਂ ਤੇ ਇਹ ਵੀ ਆਪਣੇ ਸਾਰਿਆਂ ਦੀ ਇੱਕ ਉਪਲਬਧੀ ਹੈ। ਇਹ ਇਨਕਮ ਸੋਰਸ ਆਪਣਾ ਵਧਿਆ, ਪਹਿਲੀ ਗੱਲ ਇਹ। ਦੂਸਰੀ ਗੱਲ, ਆਪਾਂ ਨੂੰ ਸਟੇਟ ਗਵਰਨਮੈਂਟ ਵੱਲੋਂ ਹੈੱਡ ਆਫਿਸ ਵੱਲੋਂ ਬਹੁਤ ਜ਼ਿਆਦਾ ਸਪੋਰਟ ਮਿਲੀ ਹੈ, ਕਾਫੀ ਫੰਡਸ ਉੱਥੋਂ ਵੀ ਆਏ ਹੈ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ 40 ਕਰੋੜ ਦੇ ਕਰੀਬ ਆਪਣੇ ਡਿਵੈਲਪਮੈਂਟ ਫੰਡ ਸੀਗੇ, ਉਹਨਾਂ ਤੋਂ ਅਲੱਗਾ ਆਪਾਂ 85 ਕਰੋੜ ਰੁਪਏ ਪਿਛਲੇ ਸਾਲ ਦੇ ਵਿੱਚ ਬਠਿੰਡੇ ਦੇ ਵਿੱਚ ਲਗਾ ਚੁੱਕੇ, ਕੰਮ ਹੋ ਰਹੇ ਆ। ਤੇ ਇਹ ਇਸ ਚੀਜ਼ ਦਾ ਗਵਾਹ ਹੈਗਾ ਕਿ ਸਾਡੀ ਟੀਮ ਬਹੁਤ ਹੀ ਐਫੀਸ਼ੀਐਂਟਲੀ ਕੰਮ ਕਰ ਰਹੀ ਹੈ ਬਠਿੰਡੇ ਸ਼ਹਿਰ ਨੂੰ ਅੱਗੇ ਲਿਜਾਣ ਦੇ ਲਈ, ਤੇ ਅੱਗੇ ਵੀ ਅਸੀਂ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਅੱਗੇ ਲਿਜਾਂਦੇ ਰਵਾਂਗੇ। ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦੀ ਬੰਦੀ ਜਿਹੜੀ ਹੈ ਨਹਿਰ ਦੇ ਵਿੱਚ ਹੋਣੀ ਹੈ। ਪੀਣ ਵਾਲਾ ਪਾਣੀ ਅਸੀਂ 1 ਨੰਬਰ ਝੀਲ ਤੋਂ ਲੈਂਦੇ ਹਾਂ, ਲੇਕਿਨ ਉੱਥੇ ਕੁਝ ਲੋਕ ਜਿਹੜੇ ਬੈਠੇ ਹੋਏ ਨੇ ਉਹ ਸਾਰਾ ਮਲਬਾ ਜਿਹੜਾ ਗੰਦ ਆ ਉਹ ਝੀਲ ਦੇ ਵਿੱਚ ਪਾਉਂਦੇ ਨੇ, ਲੇਕਿਨ ਅੱਜ ਤੱਕ ਰੋਕਿਆ ਨਹੀਂ ਗਿਆਗਾ। ਸਿਰਫ ਕਿਹਾ ਜ਼ਰੂਰ ਜਾਂਦਾ ਕਿ ਅਸੀਂ ਉਹਨਾਂ ਨੂੰ ਉੱਥੋਂ ਹਟਾਵਾਂਗੇ, ਲੇਕਿਨ ਅਜੇ ਵੀ ਉੱਥੇ ਜਿਹੜਾ ਬੁਰੀ ਤਰ੍ਹਾਂ ਉਹ ਆਪਦਾ ਮਲਬਾ ਜਿਹੜਾ ਨਾ ਉਹ ਪਾਣੀ ਦੇ ਵਿੱਚ ਸੁੱਟਦੇ ਨੇ। ਤੇ ਕਿਵੇਂ ਅਸੀਂ ਪਾਣੀ ਪੀਵਾਂਗੇ ਉਹ 1 ਨੰਬਰ ਝੀਲ? ਨਹੀਂ, ਬਿਲਕੁਲ ਠੀਕ ਹੈ। ਪਿਛਲੇ ਸਾਲ ਵੀ ਅਸੀਂ ਕਾਫੀ ਪ੍ਰੀਪੇਅਰਡ ਸੀਗੇ ਨਹਿਰਬੰਦੀ ਨੂੰ ਲੈ ਕੇ। ਇਸ ਸਾਲ ਅਸੀਂ ਆਲਰੇਡੀ ਆਪਣੇ ਐਕਸ਼ਨ ਸਾਹਿਬ ਨਾਲ ਤੇ ਬਾਕੀ ਟੀਮ ਦੇ ਨਾਲ ਮੀਟਿੰਗ ਕੀਤੀ ਹੈ ਤੇ ਅਸੀਂ ਹੋਰ ਪ੍ਰੀਪੇਅਰਡ ਰਵਾਂਗੇ ਤਾਂ ਕਿ ਸ਼ਹਿਰ ਵਾਸੀਆਂ ਨੂੰ ਪਾਣੀ ਦੇ ਵਜੋਂ ਪ੍ਰੋਬਲਮ ਨਾ ਆਵੇ ਤੇ ਸਾਰਿਆਂ ਨੂੰ ਪ੍ਰੋਪਰਲੀ ਪਾਣੀ ਮਿਲੇ। ਤਾਂ ਕਰਕੇ ਮੈਂ ਇਹੀ ਤੁਹਾਨੂੰ ਕਹਿਣਾ ਚਾਹੂੰਗਾ ਕਿ ਵਿਸ਼ਵਾਸ ਰੱਖੋ, ਨਗਰ ਨਿਗਮ ਬਠਿੰਡਾ ਦੀ ਟੀਮ ਬਹੁਤ ਮਿਹਨਤ ਕਰ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਹਟਾਇਆ ਜਾਊਗਾ ਜੀ, ਬਿਲਕੁਲ। ਇਹ ਮਲਬਾ ਸਿੱਟਣਾ ਵੈਸੇ ਵੀ ਨਹਿਰ ਦੇ ਵਿੱਚ ਜਾਂ ਜੋ ਲੇਕ ਹੈਗੀ ਉਹਦੇ ਵਿੱਚ ਵਾਜਬ ਨਹੀਂ ਹੈਗਾ ਤੇ ਇਸ ਤੇ ਸਟ੍ਰਿਕਟ ਟੂ ਸਟ੍ਰਿਕਟ ਐਕਸ਼ਨ ਲਿਆ ਜਾਵੇ। ਇਹ ਸਭ ਇੱਕ ਮੀਟਿੰਗ ਤੁਸੀਂ ਹੋਰ ਰੱਖੀ, ਕੀ ਕਾਰਨ ਹੋ ਗਿਆ ਵੀ ਦੁਬਾਰਾ ਰੱਖਣੀ ਪਈ ਹੈ ਕਿ ਪਹਿਲਾਂ ਕੋਸਟਾ ਨਾਲ ਡਿਸਕਸ ਕਰਕੇ ਬਾਕੀ ਵਿਕਾਸ ਕਰਦੇ? ਨਹੀਂ ਸਰ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਅਸੀਂ ਆਪਣਾ ਟਾਈਮ ਵੱਧ ਤੋਂ ਵੱਧ ਯੂਜ਼ ਕਰਨਾ ਚਾਹੁੰਦੇ ਹਾਂ। ਇਸ ਮੀਟਿੰਗ ਦੇ ਵਿੱਚ ਵੀ ਅਸੀਂ ਕਾਫੀ ਅੱਛੇ ਪ੍ਰੋਜੈਕਟਸ ਤੇ ਡਿਵੈਲਪਮੈਂਟ ਦੇ ਕੰਮ ਲੈ ਕੇ ਆਏ ਹਾਂ, ਮਗਰ ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਅਸੀਂ ਕੰਮ ਕਰਾ ਸਕਦੇ ਹਾਂ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਬਹੁਤ ਹੀ ਸ਼ਾਰਟ ਟਰਮ ਮਿਲੀ ਸੀਗੀ। ਇੱਕ ਟ੍ਰੇਲਰ ਦੀ ਤਰ੍ਹਾਂ ਅਸੀਂ ਇਸ ਚੈਲੰਜ ਨੂੰ ਲਿੱਤਾ ਸੀਗਾ 1 ਸਾਲ ਦੀ ਟਰਮ ਨੂੰ, ਤੇ ਮੈਂ ਸਮਝਦਾ ਕਿ ਮੇਰੀ ਟੀਮ ਨੇ ਬਹੁਤ ਮਿਹਨਤ ਕੀਤੀ ਤੇ ਅਸੀਂ ਬਹੁਤ ਬਖੂਬੀ ਆਪਣੀ ਡਿਊਟੀ ਨਿਭਾਈ ਹੈ ਪਿਛਲੇ 1 ਸਾਲ ਦੇ ਵਿੱਚ। ਤੇ ਆਹ ਹਫਤਾ ਜੋ ਰਹਿੰਦਾ ਹੈ ਅਸੀਂ ਉਸ ਨੂੰ ਵੀ ਉਸੇ ਤਰੀਕੇ ਦੇ ਨਾਲ ਯੂਜ਼ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਅਸੀਂ ਕੰਮ ਕਰਾਂਗੇ। ਸਭ ਲਾਸਟ ਸਵਾਲ ਹੈਗਾ, ਸ਼ਹਿਰ ਦੇ ਵਿੱਚ ਵਾਸ਼ਰੂਮ ਬਹੁਤ ਕਰੋੜਾਂ ਰੁਪਏ ਲੱਗੇਗਾ, ਪਰ ਉਹਦੇ ਵਿੱਚ ਕਈ ਵਾਰ ਸ਼ਿਕਾਇਤਾਂ ਇਸ ਤਰ੍ਹਾਂ ਦੀਆਂ ਆ ਰਹੀਆਂ, ਕਰਮਚਾਰੀ ਨਹੀਂ ਹੁੰਦੇ ਨੇਗੇ, ਉਹਨਾਂ ਦੇ ਵਿੱਚ ਟੂਟੀਆਂ ਵਾਸ਼ ਬੇਸਿਨ ਸਾਰੀਆਂ ਗਾਇਬ ਨੇਗੇ, ਅਟੈਂਡੈਂਸ ਵੀ ਲੱਗਦੀ ਹੈ ਬਕਾਇਦਾ, ਉਹਨਾਂ ਦੀ ਪਹਿਲਾਂ ਲੱਗਦੀਆਂ ਸੀ। ਕੁਝ ਜਿਹੜੇ ਵਾਸ਼ਰੂਮ ਨੇਗੇ ਬਾਹਰੋਂ ਸਮਾਨ ਲਿਆ ਕੇ ਕਿਰਾਏ ਤੇ ਰੱਖਦੇ ਨੇਗੇ ਤੇ ਸ਼ਾਮ ਨੂੰ ਉਹਨਾਂ ਤੋਂ ਕਿਰਾਇਆ ਵਸੂਲ ਕਰਦੇ, ਇਸ ਤਰ੍ਹਾਂ ਦੀ। ਸਰ, ਮੈਂ ਇਸ ਪ੍ਰੋਬਲਮ ਤੋਂ ਬਿਲਕੁਲ ਅਵੇਅਰ ਹੈਗਾ ਤੇ ਮੈਂ ਕੰਪਲੀਟਲੀ ਇਹ ਮੰਨਦਾ ਹੈਗਾ ਕਿ ਸ਼ਹਿਰ ਦੇ ਵਿੱਚ ਪਬਲਿਕ ਵਾਸ਼ਰੂਮ ਨੂੰ ਲੈ ਕੇ ਐਸੀ ਪ੍ਰੋਬਲਮ ਆ ਰਹੀ ਹੈ, ਮਗਰ ਮੈਂ ਇਹ ਵੀ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਪ੍ਰੋਬਲਮ ਉਹ ਠੇਕੇਦਾਰ ਸਾਹਿਬ ਕਰਕੇ ਆ ਰਹੀ ਸੀ ਜਿਨ੍ਹਾਂ ਕੋਲੇ ਪਬਲਿਕ ਵਾਸ਼ਰੂਮਸ ਨੂੰ ਮੇਨਟੇਨ ਕਰਨ ਦਾ ਤੇ ਉਹਨਾਂ ਦੀ ਕਲੀਨਲੀਨੈਸ ਦਾ ਟੈਂਡਰ ਸੀਗਾ। ਤੇ ਮੈਂ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਦੇ ਟੈਂਡਰ ਨੂੰ ਐਲੀਮੀਨੇਟ ਕਰਕੇ ਤੇ ਨਵਾਂ ਟੈਂਡਰ ਲਗਾਵਾਂਗੇ ਤਾਂ ਕਿ ਸ਼ਹਿਰ ਵਾਸੀਆਂ ਨੂੰ ਕਲੀਨ ਤੇ ਹਾਈਜੀਨਿਕ ਵੇ ਦੇ ਵਿੱਚ ਵਿਦ ਫੁੱਲ ਇਕਵਿਪਮੈਂਟ ਵਾਸ਼ਰੂਮਸ ਮਿਲਣ।